ਨਹੀਂ ਇਹਦੇ ਨਾਲ ਕੱਪੜੇ ਵੀ ਆ ਬਾਈ ਨਹੀਂ ਨਹੀਂ ਕੱਪੜਾ ਤਾਂ ਉੱਡੀ ਦੁੱਤਾ ਸੀ ਬਾਹਰ ਲੈ ਕੇ ਬੜੀ ਬਾਹਰ ਦੁੱਤਾ ਦੇ ਘਰ ਸਵੇਰੇ ਅਸੀਂ ਮੈਂ ਕਿਹਾ ਸਵੇਰੇ ਵੀ ਇੱਥੇ ਆ ਜਾ ਇਹ ਕੱਪੜੇ ਇਹਦੇ ਨਾਲ ਕੀ ਨਾਮ ਹੈ ਇਹ ਉੱਤੇ ਚਾਦਰੇ ਤੋਂ ਦਿੱਤੀ ਆ ਬਈ ਖੜੋ ਜਾ ਹੈ ਮਨੋਜ ਮਾਸਤੋ ਮਨੋਜ ਵਾਸਤਵ ਮਾਸਤੋ ਮਾਸਤੋ ਮਨੋਜ ਮਾਸਤੋ ਮਾਸਤੋ ਕਹਾਂ ਕਾ ਰਹਿਣੇ ਵਾਲਾ ਹੈ ਝਾਰਖੰਡ ਝਾਰਖੰਡ ਗਾਉ ਕੌਣ ਸਾ ਗਾਉ ਹੈ ਝਾਰਖੰਡ ਹੈ झारखंड तो स्टेट है बहुत बड़ी जो है ना स्टेट है तो गांव कौन सा है वहां पे गांव गांव कौन सा है मतलब जो आपका गांव होता है जिला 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 हाँ जिला कौन सा सिमडेगा पड़ता है सिमडेगा सिमडेगा और वो शहर कौन सा है आपका शहर शहर सिमडेगा शहर है सिमडेगा शहर है बाप का क्या नाम है भोकरो महतो है भोकरो महतो माँ का क्या नाम है रत्नी देवी भाई का क्या नाम है मनोज महतो गंगाराम मोबाइल नंबर है कोई नहीं है सब कुछ छीन लिया आप कहाँ से आए थे कहाँ कहाँ आए तो आए थे कहाँ पे हैं सरगा पोस्ट तो क्या उसने काम करवाया नहीं हाँ। ट्रेन से उतरे और हमको छेड़छाड़ कर दिया किसने वो कोई था हाँ। पहचाने में छोड़ो तो क्या लिया पैसा पूसा ले लिया पूरा बैग सब ले लिया हैं कुछ नहीं है मेरा पूरा ले लिया अच्छा कितने दिन हो गए यहाँ पे पंजाब में आए हुए ज्यादा दिन नहीं हुआ हाँ गांव से घर यहाँ पर उतरे बस स्टैंड से हाँ और हमको छेड़छाड़ करने का अच्छा तो अभी गांव वाले आपके ढूंढ रहे होंगे माँ बाप माँ बाप होंगे माँ बाप ढूंढ रहे होंगे हाँ। तो वापस नहीं जाना आपने क्या सजाऊंगा कुछ तो नहीं है मेरे पास कुछ भी नहीं है आलो ਭਾਜੀ ਕਿੰਨੇ ਦਿਨ ਹੋ ਗਏ ਤੁਹਾਨੂੰ ਕਿਹੜਾ ਕਿੱਥੋਂ ਲੈ ਕੇ ਆਏ ਪਹਿਲਾਂ ਖਾਨਪੁਰ ਅੱਡੇ ਚ ਭਾਈ ਖਾਨਪੁਰ ਅੱਡੇ ਦੇ ਵਿੱਚ ਉੱਥੇ ਕਿੰਨੇ ਦਿਨ ਹੋ ਗਏ ਕੱਲ ਦਾ ਕੱਲ ਰਾਤ ਭਾਜੀ ਆਇਆ ਸੰਤ ਅੱਜ ਵੈਸੇ ਅੱਛਾ ਕੱਲ ਰਾਤ ਉੱਥੇ ਬਾਹਰ ਹੀ ਰਾਤ ਬਾਹਰ ਹੀ ਰਿਹਾ ਕੱਲ ਸ਼ਾਮੀ ਭਾਜੀ ਆਇਆ ਸੀ ਇਹ ਕੱਲ ਰਾਤ ਬਾਹਰ ਹੀ ਰਿਹਾ ਰਾਤ ਹੀ ਬਾਹਰ ਹੀ ਰਿਹਾ ਭਾਜੀ ਆਪਾਂ ਸਵੇਰੇ ਆ ਕੇ ਦੇਖੇ ਨਾ ਮੈਂ ਦੇਖਿਆ ਕੱਪੜੇ ਵੀ ਕੋਈ ਬਹੁਤ ਹਲਕੇ ਪਾਏ ਹੁਣ ਕੱਪੜੇ ਲੈ ਕੇ ਤੇ ਭਾਜੀ ਨੂੰ ਬੂਟ ਦਿੱਤੇ ਮੈਂ ਆਪਣੇ ਲਾ ਕੇ ਮੈਂ ਕਿਹਾ ਕੋਈ ਗੱਲ ਨਹੀਂ ਖਾਣਾ ਖਲਾਇਆ ਨੂੰ ਭਾਈ ਸਵੇਰ ਦਾ ਆਪਾਂ ਅੱਛਾ ਜੀ ਆਪਾਂ ਤੁਹਾਡਾ ਸਵੇਰ ਦਾ ਕਨੈਕਟ ਹੋਣੇ ਦੀਪਾ ਸਰਪੰਚ ਭਾਜੀ ਖਾਸਪੁਰ ਤੋਂ ਹਾਂਜੀ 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 ਉਹ ਕਹਿੰਦੇ ਕਿ ਭਾਜੀ ਫੋਨ ਨਹੀਂ ਚੱਕਦੇ ਮੈਂ ਤੁਹਾਡਾ ਆਪਾਂ ਹੈਪੀ ਭਾਜੀ ਕੋਠੀ ਵਾਲੇ ਮੈਂ ਤੁਹਾਡਾ ਨੰਬਰ ਤਾਂ ਤੁਹਾਨੂੰ ਕਾਲ ਕੀਤੀ ਠੀਕ ਹੈ ਭਰਾਈ ਆਪਣੇ ਅੱਛਾ ਹੁਣ ਇਹਨੇ ਤਾਂ ਇੰਨਾ ਕੁ ਦੱਸਿਆ ਤੁਹਾਨੂੰ ਹਨਾ ਹੋਰ ਤੋਂ ਵੱਧ ਕੀ ਨਹੀਂ ਇਹ ਝਾੜਖੰਡ ਦੱਸ ਦੇ ਝਾੜਖੰਡ ਤੋਂ ਝਾੜਖੰਡ ਡਰਾਈਵਰ ਕਹਿੰਦਾ ਕੋਈ ਲੈ ਕੇ ਆਇਆ ਡਰਾਈਵਰ ਲੈ ਕੇ ਆਇਆ ਜਾਂ ਟ੍ਰੇਨ ਮੇਂ ਸੇ ਆਏ ਕੈਸੇ ਆਏ ਆਪ ਟ੍ਰੇਨ ਮੇਂ ਆਏ ਟ੍ਰੇਨ ਮੇਂ ਆਏ तो आपको ऐसा थोड़ा जना वो भी हीने दिन हो रहा है ना करो रहन दे नाल ही भूख ना है कुटिया बहुत या कुर्सी लेके आओ कुर्सी ले जा काम मारे है यहां पे किसने मारा वही लोग मारा वही लोग ने मारा छेड़छाड़ किया क्या किया उन लोगों ने क्यों मारा आपको हम उतरे बस स्टैंड में जा रहे थे बस चढ़ने के लिए तो हमको पीछे से पकड़ा उसके बाद अच्छा बैठो बहुत माड़ा किया उन लोगों ने उतारो इसको देख कोई गल नहीं है ना इधर ही उतारो लाछा पिंग है ना जेड़ा तुसी ए वीर देख रहे हैं नाम नाम क्या बोला आपने मनोज महतो मास्तो नाम अपना बता रहा झारखंड का बता रहा ते मैं अपील करदा जो कोई झारखंड का कोई वीर हैगा आ ते उत्थे दी जरूर इहदे बारे उत्थे दी वीडियो पाओ वायरल करो ਕਿਹੜਾ ਜ਼ਿਲ੍ਹਾ ਕੌਣ ਸਾ ਹੈ ਸਿਮਡੇਗਾ ਜ਼ਿਲ੍ਹਾ ਆਪਣੇ ਗਾਉਂ ਨਹੀਂ ਬੋਲਾ ਕੌਣ ਸਾ ਹੈ ਗਾਉਂ ਗਾਉਂ ਸਰਗਾਪੋਸ ਹੈ ਹੈ ਸਰਗਾਪੋਸ ਸਰਗਾਪੋਸ ਗਾਉਂ ਹੈ ਸਰਗਾਪੋਸ ਹਾਂ ਗਾਉਂ ਸਰਗਾਪੋਸ ਗਾਉਂ ਹੈ ਬਾਪ ਦਾ ਕੀ ਨਾਮ ਹੈ ਭੋਕਰੋ ਮਾਸਤੋ ਭੋਕਰ ਵਾਸਤੋ ਮਾਂ ਦਾ ਕੀ ਨਾਮ ਹੈ ਮਾਂ ਕੇ ਰਤਨੀ ਦੇਵੀ ਆਪਕੀ ਸ਼ਾਦੀ ਹੋਈ ਹੈ ਹਾਂ ਹੋਈ ਕੀ ਕੀ ਨਾਮ ਹੈ ਘਰ ਵਾਲੀ ਦਾ ਹੈ ਲੜਕੀ ਦਾ ਕੀ ਨਾਮ ਹੈ ਬੱਚੇ ਕਿੰਨੇ ਹੈ ਇੱਕ ਹੈ एक है बेटा है बेटी है बेटी है मोबाइल नंबर नहीं है आपको याद कोई वही तो ले गया सबको छेड़छाड़ कर दिया तो सबको ले गया तो आपका ओ, किसके पास घर किसके पास है कोई बताओ आपके गांव में घर किसके पास है
जाति कौन सी है? मस्तो। जाति कौन सी है? हिंदू है, हम मस्तो है। मस्तो है हिंदी, हिंदू घड़ा बनाते हैं ये। हाँ घड़ा बनाते हैं, घड़ा बनाते हैं। मतलब जे कोई मेरे भरा कोई उधर वीडियो वायरल करो, पिंड का भी दसता सारा कुछ दस दिता। अपील आ इन्नी सेवा जरूर करो, जे कोई झारखंड का वीर हैगा इनू घर पचाए। घर जाना, घर जाना है, जाना है, जाना है। बेचारे दी भुखे रहन ना, ट्रेन च उतरिया उत्थे कुछ लुट लट लिया होना जिवें मारदे, अगे भी सानू बड़े केस मिलदे आ मार कटाई करके सब कुछ खोलण, इदां बाद च लवार साल दे विच छड्ड देना। इस वीडियो नू अगे भी तुसीं चंगे अनेकां घरां च परिवार मिलाए आ बच्चे तुसीं, इह भी जरूर वीडियो नू वध तों वध शेयर करो ता जो उस वीर नू असीं परिवार कोल मिला सकीए। इह बाई हुण दा धन्नवाद तहे दिल तों करदे आ हरदो खानपुर तों। अगे भी असीं वीर जिहड़ा लैके आए सी वीरो, ठीक आ जिहड़ा आपां लैके आए जिहड़ा घर चो लैके आए, ठीक है। अगे भी असीं ठीक करके घर च पहुंचा के आए हां। ते इह वीर हुणां दी वर्कशॉप आ जी, काहदी उत्थे गड्डियां दा कम करदे। की नाम आ बाई अपना? सुखविंदर सिंह। तुहाडा बाई जी? राम स्वरूप। ਤੁਹਾਡਾ ਬਾਈ ਜੀ? ਜਸਕਰਨ। ਤੁਹਾਡੇ ਬਾਈ? ਨਿਰਮਲ ਸਿੰਘ ਧਾਮੀ। ਤੇ ਨਿਰਮਲ ਸਿੰਘ ਧਾਮੀ, ਤੁਹਾਡੀ ਵਰਕਸ਼ਾਪ ਆ ਤੁਹਾਡੀ ਵੈਸੇ? ਉਹਦਾ ਫ੍ਰੈਂਡਲੀ ਫ੍ਰੈਂਡਲੀ ਤੌਰ ਤੇ ਬਾਈ ਹੁਣੀ ਅੱਜ ਛੱਡ ਕੇ ਜਾ ਰਹੇ ਆ, ਸੇਵਾ ਕੀਤੀ। ਠੰਡ ਸੀ, ਮੈਂ ਬਾਈਆਂ ਨੂੰ ਪੁੱਛਿਆ ਕਿਤੇ ਅੱਜ ਹਨੇਰਾ ਹੋ ਜਾਣਾ ਵੀ ਅਸੀਂ ਕਿਤੇ ਗਏ ਹਾਂ ਤੁਸੀਂ ਕਿਤੇ ਰੱਖ ਸਕਦੇ ਆ, ਤੇ ਕਹਿੰਦੇ ਆ ਜਾ ਆ ਜਾ ਇਹ। ਤੇ ਮੈਂ ਇਹਨੂੰ ਕਿਹਾ, ਮੈਂ ਕਿਹਾ ਵੀ ਬੀਜੀ ਰੱਖ ਸਕਦੇ? ਕਹਿੰਦੇ ਨਹੀਂ ਆਪਾਂ ਹੁਣੇ ਹੀ ਛੱਡ ਜਾਂਦੇ ਹਾਂ। ਇਹ ਵੀ ਬੜੀ ਵੱਡੀ ਗੱਲ ਹੁੰਦੀ ਆ ਭਰਾ ਮੇਰੇ, ਉਹ ਧੰਨਵਾਦ ਤਹਿਲ ਦੇ ਤੋਂ ਤੁਹਾਡਾ ਕਰਦੇ ਆ ਯਾਰ। ਇਹ ਬੜੀ ਵੱਡੀ ਗੱਲ ਹੁੰਦੀ ਆ ਨਾ ਵੀ ਜਦੋਂ ਕਹਿਣਾ ਨਹੀਂ ਅਸੀਂ ਛੱਡ ਕੇ ਜਾਂਦੇ ਹਾਂ। ਇੱਕ ਸਾਡਾ ਇਹ ਸੰਸਥਾ ਦਾ ਹੁੰਦਾ ਵੀ ਆਪਾਂ ਗਏ ਹੋ ਸੀ ਕਿਤੇ ਵੀ ਸਾਨੂੰ ਬਾਈ ਜੀ ਜੇ ਤੁਸੀਂ ਰਾਤ ਕੱਪੜਾ ਲੀੜਾ ਪਾ ਕੇ ਜੇ ਬਿਮਾਰ ਨਹੀਂ ਹੈਗਾ ਤਾਂ ਤੁਸੀਂ ਕਿਤੇ ਉਹਦਾ ਰਿਹਾਇਸ਼ ਕਰ ਦਿਉ। ਕਹਿੰਦੇ ਨਹੀਂ ਤੁਸੀਂ ਨਾ ਆਓ, ਅਸੀਂ ਆ ਜਾਂਦੇ ਹਾਂ। ਇਹ ਬੜੀ ਗੁਰੂ ਸਾਹਿਬ ਦੀ ਕਿਰਪਾ ਹੁੰਦੀ ਆ, ਜਿਹੜਾ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਬਹੁਤ ਘੱਟ ਲੋਕ ਮਿਲਦੇ ਆ ਜਿਹੜੇ ਆਪਣੀ ਜ਼ਿੰਮੇਵਾਰੀ ਲੈ ਕੇ ਉਹ ਅਗਲੇ ਦੀ ਹੈਲਪ ਕਰਦੇ। ਕੈਪਰੀ ਸੀਗਾ ਬਨਿਆਨ ਦੇ ਵਿੱਚ, ਇਹਦਾ ਸਾਰੀ ਬਾਰੇ ਜ਼ਿਆਦਾ ਵਾਰੀ ਵੀ ਆ ਰਿਹਾ। ਇਹਨੂੰ ਜੈਕਟ ਦਾ ਸਾਨੂੰ ਪਤਾ ਨਹੀਂ ਸੀ ਭਾਜੀ ਕਾਦੇ ਦਾ, ਵੀ ਅਸੀਂ ਤਾਂ ਕਿਹਾ ਚਲੋ ਉਦਾਂ ਹੀ ਬੰਦਾ ਸੀ ਕੋਈ ਨਾ ਕੋਈ ਇਹ ਕੋਈ ਆਣ ਕੋਣ ਦਾਰੂ ਦੂਰੂ ਪੀ ਕੇ ਵੀ ਉਦਾਂ ਦੁਕਾਨ ਚ ਆ ਜਾਂਦਾ ਨਾ, ਸਾਨੂੰ ਪਤਾ ਨਹੀਂ ਸੀ ਇਦਾਂ ਦਾ। ਅਸੀਂ ਵੀ ਦੁਕਾਨਾਂ ਦੁਕਾਨਾਂ ਬੰਦ ਕਰਕੇ ਭਾਜੀ ਨਿਕਲ ਗਏ। ਜਦੋਂ ਹੀ ਸਵੇਰੇ ਮੈਂ 5:30 ਦੁਕਾਨ ਖੋਲਿਆ ਨਾ, ਮੇਰੀ ਟੇਰਾਂ ਦੀ ਦੁਕਾਨ ਹੈ ਭਾਜੀ। ਮੈਂ ਕਿਹਾ ਯਾਰ ਬੰਦਾ ਰਾਤ ਦਾ, ਮੈਂ ਕਿਹਾ ਇੱਥੇ ਲੱਗਦਾ ਮੈਨੂੰ। ਸਵੇਰੇ ਮੈਂ ਦੇਖਿਆ ਇਹਨੂੰ ਚਾਹ ਮੈਂ ਪੜਾਈ ਬਣਾ ਕੇ, ਚਾਹ ਚੋਂ ਪੜਾਈ ਫਿਰ ਰੋਟੀ ਪਾਣੀ ਘਰੋਂ ਮੰਗਾਇਆ ਖੜਾਇਆ ਪੂਰਾ। ਬਿਲਕੁਲ ਕੁੱਟਮਾਰ ਕੀਤੀ ਆ, ਸਾਫ਼ ਦਿਖ ਰਹੀ ਆ। ਅਤੇ ਬਾਕੀ ਸ਼ੇਅਰ ਜ਼ਰੂਰ ਕਰਿਓ, ਇਹਨੂੰ ਘਰ ਪਹੁੰਚਾਉਣਾ ਤੁਹਾਡੇ ਦੇ ਸਿਰ 'ਤੇ ਆ, ਅੱਗੇ ਵੀ ਤੁਸੀਂ ਸ਼ੇਅਰ ਕਰਦੇ ਪਹੁੰਚਾਉਂਦੇ ਆ। ਬਹੁਤ ਬਹੁਤ ਧੰਨਵਾਦ ਵੀਰ ਜੀ। ਮੇਰੀ ਭੂਆ ਜੀ ਦਾ ਬੇਟਾ ਮਹਾਰਾਸ਼ਟਰ ਪੂਨੇ ਤੋਂ ਸਿਮਰਨ ਜੀਤ ਸਿੰਘ, ਜਿਹੜਾ ਵੀਰ ਨੇ ਵੋਟਾਂ ਜਿਹੜੀਆਂ ਪੂਨੇ ਤੋਂ ਜਿਹੜੀਆਂ ਇੰਨੀ ਜਲਦੀ, ਕਈ ਸਵੀਲ ਸਵਾਲ ਪੁੱਛਦੇ ਆ ਵੀ ਉੱਧਰ ਫਲੱਡ ਚੱਲਦਾ ਵੋਟਾਂ ਕਿਵੇਂ ਆ ਗਈਆਂ। ਵੋਟਾਂ ਇਸ ਭਰਾ ਨੇ ਸਾਡੇ ਨੇ ਉੱਥੇ ਅਰੇਂਜ ਕੀਤੀਆਂ, ਪੂਨੇ ਜਿੱਥੇ ਬਣਦੀਆਂ ਉੱਥੋਂ ਅਰੇਂਜ ਕਰਕੇ ਸਾਰੀਆਂ ਜੱਕ ਦਵਾਂ, ਕਿਉਂਕਿ ਕਈ ਵੀਰ ਮੰਗਦੇ ਆ ਅਤੇ ਉਹਨਾਂ ਨੂੰ ਮਹੀਨਿਆਂ ਵੱਧੀ ਵੇਟਿੰਗ ਹੁੰਦੀ ਆ। ਸਾਡਾ ਉੱਥੇ ਭਰਾ ਸੀ, ਇੰਨੇ ਮਿੰਟ ਕੋਲ ਅਰੇਂਜ ਕਰਕੇ ਜਿਹੜਾ ਵੋਟਾਂ ਜਿਹੜੀਆਂ ਬਿਲਕੁਲ ਟਾਈਮ 'ਤੇ ਜਿਹੜੀਆਂ ਜਦੋਂ ਫਲੱਡ ਚੱਲਦੇ ਸੀ ਉਹਨਾਂ ਵਿੱਚ ਜਿਹੜੀਆਂ ਇਸ ਭਰਾ ਨੇ ਪਹੁੰਚਾਈਆਂ। 2019 'ਚ ਵੀ ਅਰੇਂਜ ਇੰਨੇ ਕੀਤੀ, ਹੁਣ 23 ਦੇ ਵਿੱਚ ਵੀ ਜਦੋਂ ਹੜ੍ਹ ਆਇਆ ਇਸ ਭਰਾ ਨੇ ਅਰੇਂਜ ਕਰਕੇ ਟਰਾਂਸਪੋਰਟ ਕਰਕੇ ਜਿਹੜੀਆਂ ਮੌਕੇ 'ਤੇ ਪਹੁੰਚਾ ਦਿੱਤੀਆਂ ਗਈਆਂ, ਕਿਉਂਕਿ ਚੀਜ਼ ਜਿਹੜੀ ਮੌਕੇ 'ਤੇ ਪਹੁੰਚ ਜਾਏ ਉਹੀ ਜਿਹੜੀਆਂ ਅਨੇਕਾਂ ਅਸੀਂ ਜਾਨਾਂ ਬਚਾ ਸਕੇ, ਅਨੇਕਾਂ ਕੋਲ ਪਰਿਵਾਰਾਂ ਕੋਲ ਪਹੁੰਚ ਸਕੇ। ਇਹ ਭਰਾ ਦੀ ਬਹੁਤ ਵੱਡਾ ਯੋਗਦਾਨ ਹੈ ਇਸ। ਧੰਨਵਾਦ ਤਹਿ ਦਿਲ ਤੋਂ ਤੁਹਾਡਾ ਵੀਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।